वो मोर्चे कदी नहीं हारते जिहड़े सिंचाई लई होण, वो मोर्चे कदी नहीं हारते जिथे वाहिगुरू दा आप ओट आसरा होवे ते आप गुरु साहिबाना दा उथे पैरा होवे। पंजाब दे विच किहनू खतरा आ, मैं एक गल दस देना चाहुंना, तुसी अपनी दूजिया स्टेटां 'च चलो, तुहाडे सिर ते पग बन्नी होवे ते कोई साडी भैण जां धी खड़ी होवे, उहनू पुछ लिओ जदों सरदार नूं देखदी आ उह तो एक गल कहिंदी आ कि हुण मैनूं कोई खतरा नहीं गा। अमृत पापा कहते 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 इतने पढ़ के की बनना चाहते हो? कहते अमेरिका अमेरिका कैनेडा जाने दिल करता ता की बनना फिर तुसी पढ़ लिख के? IPS। पता तुहानू अज किथे जा रहे हो? बदाम लैके जा रहे हो अपने पापा दे नाल, किथे जा रहे हो? बंती सिंह कोल। बंती सिंह दे मोर्चे जा रहे हो? अच्छा, ते छोटा वीरा भी है, वो घरे है छोटा वीरा? हाँ जी। मैं दसदा भाजी, मैं मोना सी, मेरे कटिंग सीगी, मैं इसलिए दसनी चाहना। पर जदों का मोर्चा लग्या जां पहलों मैं पग जरूर बनता सीगा पर केस ते दाढ़ी नहीं रखी सी, जदों का मोर्चा लग्या उस दिन तो ये मेरी धी आ जिहड़ी, इहने मैनूं केस ते दाढ़ी रखाई आ जी। ते अज जदों मेरी बच्ची मैनूं, मैं घर परना बांधा जां पग बांधा, जे किते ओह 2 मिंट मैं ला लवां ते मैनूं कहिंदी पापा मैनूं तुसीं सोहणे नहीं लगदे, मैनूं पग 'च ही सोहणे लगदे आ। पंजाब दा हिंदू मुस्लिम सिख ईसाई ये सारे इन्ने एक भाईचारक सांझ ना रहिंदे, इन्ने प्यार ना रहिंदे, तुसीं देख लो हरेक दे दुख सुख दे भाईवाल बणदे आ। सिर्फ सरकारां कहिंदियां कि इन्हां तों खतरा आया, तुसीं किसे हिंदू वीर नूं पुछ के देख लो भाई सिखां तों खतरा अगले पता ही कहणगे। सत श्री अकाल, हमदर्द टीवी देख रहे दर्शकों का स्वागत है, मैं हाँ सुखविंदर सिंह। चंडीगढ़ दियां बरूहां दे उत्ते बंदी सिंघां दी रिहाई दे लई मोर्चा चल रहा है, तो उस मोर्चे दे विच पंजाब भर तो लोग समर्थन देने लई पहुँच रहे हैं। एक पासे जिथे बहुत सारिया संगत इस मोर्चे दे विच तनो मनो सेवा कर रही, तो दूसरे पासे लंगरां दे विच भी वड्डे योगदान पाए जा रहे हैं। अज जलंधर तो एक नौजवान अपनी छोटी जिही धी दे नाल उत्थे मोर्चे दे विच डटी हुई संगत दे लई 2 क्विंटल बादाम लैके जा रहा। तस्वीरां सब तो पहला मैं दिखाऊंगा, अजिहां तस्वीरां तुसीं जो दिल्ली दे विच मोर्चा चलिया उस मोर्चे दे विच देखिया सी, तां एक बार फिर मोर्चा लगा तां मोर्चे दे विच हर तरीके की सहायता, हर तरीके की मदद, हर तरीके की सेवा पहुँचाई जा रही है। गुरप्रीत सिंह अटवाल साडे नाल, अटवाल साहब किन्ने बादाम लैके जा रहे हो? भाई जी 2 क्विंटल बादाम आ जिहड़े आपां इंसाफ मोर्चे ते लैके जा रहे हैं, जिथे साडे मातावां भैणां साडे बजुर्ग बहुत ही सत्कारयोग बैठे ने। एक सिर्फ हौसला बजाई आ, असीं उन्हां नूं दसना चाहुंदे कि पंजाब ढाडे नाल बिल्कुल चट्टान वांग खड़ा आ, पंजाब दा नौजवान बिल्कुल खड़ा आ। किद्दां दा भी होवे, लंगर दी सेवा होवे, चाहे जेलां भरन दी गल होवे, असीं सब तों मोहरे होवांगे जी। ਕਿਵੇਂ ਆਈਡੀਆ ਕਿਵੇਂ ਆਇਆ ਵੀ ਇਸ ਵਾਰ ਉੱਥੇ ਆਪਾਂ ਦਿੱਲੀ ਦੀਆਂ ਤਸਵੀਰਾਂ ਦੇਖਦੇ ਸੀਗੇ ਵੀ ਉੱਥੇ ਬਦਾਮਾਂ ਦੇ ਲੰਗਰ ਚਲਾਤੇ ਸੀ, ਇੱਕ ਵਾਰ ਫਿਰ ਮੋਰਚਾ ਲੱਗਾ, ਹਾਲਾਂਕਿ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ, ਕਾਨੂੰਨੀ ਤੌਰ ਦੇ ਉੱਤੇ ਕਿਹਾ ਜਾ ਰਿਹਾ ਵੀ ਬਾਹਰ ਆਉਣੇ ਚਾਹੀਦੇ ਨੇ ਸਿੰਘ, ਤਾਂ ਇਸ ਆਈਡੀਆ ਦੀ ਕਿਵੇਂ ਆਈ ਵੀ ਹੁਣ ਤਾਂ ਲਗਭਗ ਠੰਡ ਵੀ ਲੰਘ ਗਈ? ਗੱਲ ਇੱਦਾਂ ਕਿ ਸਾਨੂੰ ਐਕਸਪੀਰੀਅੰਸ ਬੜਾ ਕਰਾਤਾ ਦਿੱਲੀ ਮੋਰਚੇ ਨੇ, ਅਤੇ ਸਾਡਾ ਵੀਰਿਆ ਆਸਟ੍ਰੇਲੀਆ ਤੋਂ ਓਂਕਾਰ ਸਿੰਘ, ਉਹਦਾ ਮੈਨੂੰ ਫੋਨ ਆਇਆ ਵੀ ਆਪਾਂ ਸੇਵਾ ਕਰ ਰਹੀ ਹਾਂ, ਮੈਂ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਉੱਦਾਂ ਜਾ ਕੇ ਆਏ ਸੀ ਪਹਿਲਾਂ, ਅਤੇ ਜੇ ਠੰਡ ਵੀ ਲੰਘ ਗਈ ਆ ਉੱਥੇ ਸਾਡੇ ਨਿਹੰਗ ਸਿੰਘ ਬੈਠੇ ਨੇ ਜਿਹੜੇ ਸ਼ਰਦਈ ਬਣਾਉਂਦੇ ਨੇ, ਅਤੇ ਇਹ ਜ਼ਰੂਰੀ ਨਹੀਂ ਕਿ ਆਪਾਂ ਠੰਡ 'ਚ ਇਹਨੂੰ ਪਿੰਨੀਆਂ 'ਚ ਪਾਇਆ ਜਾਵੇ, ਜਿੰਨੀ ਉਹ ਸ਼ਰਦਈ ਬਣਾਉਣਗੇ ਉਹਦੇ ਵਿੱਚ ਵੀ ਬਦਾਮ ਪਾਏ ਜਾਂਦੇ ਨੇ। ਗਰਮੀਆਂ ਦੇ ਵਿੱਚ ਸ਼ਰਦਈ ਬੜੀ ਵਧੀਆ ਚੀਜ਼ ਹੁੰਦੀ ਆ, ਉਹ ਵੀ ਹੋਊਗੀ। ਬਾਕੀ ਸੰਗਤ ਉੱਥੇ ਜਿਹੜੀ ਆ ਉਹਨੂੰ ਇੱਕ ਹੌਸਲਾ ਹੁੰਦਾ ਕਿ ਸਾਡਾ ਨੌਜਵਾਨ ਜਿਹੜਾ ਮਗਰ ਖੜਾ, ਸਾਡੇ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਬੜਾ ਹੁੰਦਾ ਕਿ ਸਾਡੇ ਮਗਰ ਜਿਹੜਾ ਆ ਬਜ਼ੁਰਗ ਦਾ ਆਸ਼ੀਰਵਾਦ ਆ, ਉਹਨਾਂ ਦਾ ਆਸ਼ੀਰਵਾਦ ਸਾਡੇ ਮਗਰ ਆ ਅਤੇ ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਹਾਂ ਜੀ। ਅੱਛਾ ਗੁਰਪ੍ਰੀਤ, ਕਿਵੇਂ ਦੇਖਦੇ ਹੋ ਅੱਜ ਮੋਰਚਾ, ਕਿੱਥੇ ਖੜਾ ਲੱਗ ਰਿਹਾ ਤੁਹਾਨੂੰ? ਕਿਉਂਕਿ ਆਪਾਂ ਤਸਵੀਰਾਂ ਰੋਜ਼ ਦੇਖਦੇ ਹਾਂ, ਰੋਜ਼ ਉੱਥੇ ਸੰਗਤ ਜਿਹੜੀ ਵੱਧ ਰਹੀ ਆ, ਤੁਸੀਂ ਕਿਵੇਂ ਦੇਖਦੇ ਹੋ? ਦੇਖੋ ਗੱਲ ਇੱਦਾਂ ਹੈ ਜੀ, ਦਿੱਲੀ ਦੇ ਮੋਰਚੇ ਦੇ ਜਿੱਦਾਂ ਆਪਾਂ ਦੇਖਦੇ ਉਦਾਂ ਹੀ ਇਹ ਮੋਰਚਾ, ਪਰ ਮੈਂ ਤੁਹਾਨੂੰ ਅੱਜ ਇੱਕ ਗੱਲ ਤੁਹਾਡੇ ਚੈਨਲ ਥਰੂ ਦੱਸ ਦੇਣਾ ਚਾਹੁੰਦਾ, ਜਿਵੇਂ ਆਪਾਂ ਦਿੱਲੀ ਜਿੱਤ ਕੇ ਆਏ ਸੀ ਪੱਕਾ ਆਪਾਂ ਜਿੱਤ ਕੇ ਆਵਾਂਗੇ, ਉਹ ਮੋਰਚੇ ਕਦੀ ਨਹੀਂ ਹਾਰਦੇ ਜਿਹੜੇ ਸੱਚਾਈ ਲਈ ਹੋਣ, ਉਹ ਮੋਰਚੇ ਕਦੀ ਨਹੀਂ ਹਾਰਦੇ ਜਿੱਥੇ ਵਾਹਿਗੁਰੂ ਦਾ ਆਪ ਓਟ ਆਸਰਾ ਹੋਵੇ ਅਤੇ ਆਪ ਗੁਰੂ ਸਾਹਿਬਾਨਾਂ ਦਾ ਉੱਥੇ ਪਹਿਰਾ ਹੋਵੇ। ਤੁਸੀਂ ਦੇਖ ਲਿਓ ਇੱਦਾਂ ਦੇ ਮੋਰਚਿਆਂ 'ਤੇ ਆਪ ਗੁਰੂ ਸਾਹਿਬਾਨਾਂ ਦਾ ਪਹਿਰਾ ਹੁੰਦਾ, ਤਾਂ ਉਹ ਮੋਰਚੇ ਕਦੀ ਹਾਰ ਨਹੀਂ ਸਕਦੇ, ਆਪਾਂ ਜਿੱਤ ਕੇ ਆਵਾਂਗੇ। ਪਰ ਇੰਡੀਆ ਦੇ ਵਿੱਚ 2 ਕਾਨੂੰਨ ਆ, ਇੱਕ ਕਾਨੂੰਨ ਉਹ ਆ ਕਿ ਜਿਹਦੇ ਵਿੱਚ ਕਿਹਾ ਜਾਵੇ ਵੀ ਕਤਲ ਦੀ ਸਜ਼ਾ ਵੀ ਜਿਹੜੀ ਆ ਉਹ 14 ਸਾਲ ਜਾਂ ਵੱਧ ਤੋਂ ਵੱਧ 17 ਸਾਲ ਆ। ਇੱਥੇ ਉਹ ਕਿਹੜੀ ਸਜ਼ਾ ਆ ਗਈ ਜਿਹੜੀ 32 ਸਾਲ ਹੋ ਗਏ, ਕਿਹੜੀ ਸਿਰਫ ਅਤੇ ਸਿਰਫ ਸਿੱਖਾਂ ਲਈ? ਦੂਜੇ ਪਾਸੇ ਦੂਜਾ ਕਾਨੂੰਨ ਇਹ ਆ ਕਿ ਇੱਕ ਬੰਦੇ ਨੇ ਕਤਲ ਕੀਤਾ ਆ, ਇੱਕ ਨੇ ਉਹਨੇ ਬਲਾਤਕਾਰ ਕੀਤਾ ਆ,
ਉਹਨੂੰ 6 ਮਹੀਨੇ ਪਰੋਲ ਸਿਰਫ ਵੋਟ ਬੈਂਕ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ। ਜਿਹੜਾ ਕਾਨੂੰਨ ਆ ਉਹਦੇ ਵਿੱਚ ਸਿਆਸਤ ਬੜੀ ਵੱਡੇ ਪੱਧਰ 'ਤੇ ਆ ਗਈ ਆ। ਸਾਡੇ ਬੰਦੀ ਸਿੱਖਾਂ ਨੂੰ 32 ਸਾਲ ਹੋ ਗਏ, ਇਹਨਾਂ ਦਾ ਜਿਹੜਾ ਇੱਕ ਗਰੇਵਾਲ ਆ ਭਾਜਪਾ ਦਾ, ਮੈਂ ਉਸ ਬੰਦੇ ਨੂੰ ਸੀਰੀਅਸ ਹੀ ਨਹੀਂ ਲੈਂਦਾ ਅੱਜ ਤੱਕ ਮੈਂ, ਕਿਉਂਕਿ ਜਿੰਨੀਆਂ ਦਿੱਲੀ ਮੋਰਚੇ 'ਚ ਉਸ ਬੰਦੇ ਨੇ ਗਾਲਾਂ ਖਾਧੀਆਂ ਕਿਸੇ ਨੇ ਨਹੀਂ ਖਾਧੀਆਂ। ਉਹ ਕਹਿੰਦਾ ਵੀ ਇਹਨਾਂ ਤੋਂ ਖਤਰਾ ਆਇਆ ਸਾਨੂੰ, ਪੰਜਾਬ ਦੇ ਵਿੱਚ ਕਿਹਨੂੰ ਖਤਰਾ ਆ? ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ, ਤੁਸੀਂ ਆਪਣੀਆਂ ਦੂਜੀਆਂ ਸਟੇਟਾਂ 'ਚ ਚੱਲੋ, ਤੁਹਾਡੇ ਸਿਰ 'ਤੇ ਪੱਗ ਬੰਨ੍ਹੀ ਹੋਵੇ ਤਾਂ ਕੋਈ ਸਾਡੀ ਭੈਣ ਜਾਂ ਧੀ ਖੜ੍ਹੀ ਹੋਵੇ ਉਹਨੂੰ ਪੁੱਛ ਲਿਓ, ਜਦੋਂ ਸਰਦਾਰ ਨੂੰ ਦੇਖਦੀ ਆ ਉਹ ਤਾਂ ਇੱਕ ਗੱਲ ਕਹਿੰਦੀ ਆ ਕਿ ਹੁਣ ਮੈਨੂੰ ਕੋਈ ਖਤਰਾ ਨੀਗਾ। ਜਿੱਥੇ ਮਰਜ਼ੀ ਚੱਲ ਜਾਓ ਇੰਡੀਆ 'ਚ ਹੋਰ ਜਿਹੜੀ ਸਟੇਟ 'ਤੇ, ਕਹਿੰਦੀ ਮੈਨੂੰ ਖਤਰਾ ਨਹੀਂ, ਤਾਂ ਤੁਸੀਂ ਦੱਸਦੇ ਪੱਗਾਂ ਵਾਲਿਆਂ ਤੋਂ ਖਤਰਾ ਆ? ਖਤਰਾ ਅੱਜ ਕਿਹਨਾਂ ਤੋਂ ਆ? ਜੋ ਲੁਧਿਆਣੇ 'ਚ ਕਾਂਡ ਹੋਇਆ ਉਹਨਾਂ ਤੋਂ ਖਤਰਾ ਆ ਸਾਨੂੰ? ਕਿੱਦਾਂ ਤਾਂ ਉਹਨੀਆਂ ਸਾਡੀਆਂ ਧੀਆਂ ਭੈਣਾਂ ਨਾਲ ਕੀ ਕਰ ਰਹੇ ਆ ਜਿਹੜੇ ਬਿਹਾਰੀ ਆ ਗਏ ਉੱਥੇ ਬੈਠੇ ਆ? ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵਿਦੇਸ਼ਾਂ 'ਚ ਨਾ ਭੇਜੋ ਆਪਣੇ ਬੱਚੇ, ਇੱਥੇ ਸੰਘਰਸ਼ ਕਰੀਏ, ਕੁਛ ਨਹੀਂ ਹੋਇਆ। ਮੇਰੀ ਆ ਛੋਟੀ ਬੱਚੀ ਆ, ਇਸ ਸਵਾਲ 'ਤੇ ਆਉਣ ਲੱਗਾ ਵੀ ਨਿੱਕੀ ਬੱਚੀ ਹੈ, ਕਿੰਨੀ ਕੁ ਉਮਰ ਹੋਊਗੀ ਔਰ ਇਹ ਵੀ ਨਾਲ ਜਾ ਰਹੀ ਹੈ ਮੋਰਚੇ ਦੇ ਉੱਤੇ? ਇਹਦੀ 5 ਸਾਲ ਦੀ ਉਮਰ ਆ, ਇਹਨੂੰ ਮੈਂ ਦਿੱਲੀ ਮੋਰਚੇ 'ਤੇ ਵੀ ਨਾਲ ਲੈ ਕੇ ਗਿਆ ਸੀ, ਕਿਉਂਕਿ ਅਸੀਂ ਬੱਚਿਆਂ ਦੱਸੀਏ ਆਪਣਿਆਂ ਨੂੰ ਇਤਿਹਾਸ ਕੀ ਆ, ਹਾਲੇ ਜਿੰਨੀ ਕੁ ਸਮਝ ਆ ਇਹਨੂੰ ਓਨਾ ਕੁ ਇਹਨੂੰ ਪਤਾ ਲੱਗੂਗਾ। ਕਿਉਂਕਿ ਜਦੋਂ ਅਸੀਂ ਕਿਸੇ ਕੰਮ ਦੇ ਵਿੱਚ ਬੱਚੇ ਨੂੰ ਪਾਉਂਦੇ ਹਾਂ ਨਾ, ਜੇ ਮੈਂ ਕਹਾਂ ਕਿ ਮੈਂ 15-20 ਸਾਲ 'ਤੇ ਇਹਨੂੰ ਸਮਝਾਵਾਂ, ਮੈਂ ਨਹੀਂ ਸਮਝਾ ਸਕਦਾ ਅੱਜ ਤੋਂ ਇਸ ਲਾਈਨ ਦੇ ਵਿੱਚ ਕਿੱਦਾਂ ਰਹੂਗੀ। ਇਹਨੂੰ ਤੁਸੀਂ ਪੁੱਛ ਲਿਓ, ਇਹਨੂੰ ਜਦੋਂ ਮੈਂ ਗੱਲ ਕਰਦਾ ਵੀ ਪੁੱਤ ਤੂੰ ਪੜ੍ਹਨਾ ਆ, ਪੜ੍ਹ ਕੇ ਕੀ ਬਣਨਾ ਆ, ਅਤੇ ਇਹ ਕਹਿੰਦੀ ਮੈਂ ਪਾਪਾ ਕਨੇਡਾ ਅਮਰੀਕਾ ਮੈਂ ਨਹੀਂ ਜਾਣਾ, ਮੈਂ ਇੱਥੇ ਰਹਿਣਾ। ਜੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹਨੇ ਕੀ ਬਣਨਾ, ਤੁਸੀਂ ਕਹਿਣਾ ਖਰੇ ਸਿਖਾਇਆ ਹੋਣਾ, ਤੁਸੀਂ ਆਪੇ ਪੁੱਛਣਾ ਇਹਨੂੰ ਵੀ ਵੱਡੀ ਹੋਣਾ ਪੁੱਤ ਤੂੰ ਪੜ੍ਹਨਾ, ਤੂੰ ਪੜ੍ਹ ਕੇ ਕੀ ਕਰਨਾ, ਕੀ ਬਣਨਾ ਚਾਹੁੰਦੀ ਆ? ਕਿਉਂਕਿ ਅਸੀਂ ਸਾਡੇ ਬੱਚੇ ਆ, ਇਹ ਹੈਗੇ ਕੋਰਾ ਕਾਗਜ਼। ਰੋਕੂੰਗਾ ਥੋੜ੍ਹਾ, ਬੱਚੀ ਨਾਲ ਗੱਲ ਕਰਦੇ। ਬੇਟਾ ਕੀ ਨਾਂ ਤੁਹਾਡਾ? ਅਮਰੀਨ। ਅਮ੍ਰਿਤ, ਪਾਪਾ ਕਹਿੰਦੇ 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 ਇੱਥੇ ਪੜ੍ਹ ਕੇ ਕੀ ਬਣਨਾ ਚਾਹੁੰਦੇ ਹੋ? ਕਹਿੰਦੇ ਅਮਰੀਕਾ ਕੈਨੇਡਾ ਜਾਣ ਨੂੰ ਦਿਲ ਕਰਦਾ, ਤਾਂ ਕੀ ਬਣਨਾ ਫਿਰ ਤੁਸੀਂ ਪੜ੍ਹ ਲਿਖ ਕੇ? IPS। ਕਿਆ ਬਾਤ ਹੈ, ਅੱਛਾ IPS ਬਣ ਕੇ ਵੱਡੇ ਅਫਸਰ ਬਣ ਕੇ ਫਿਰ ਲੋਕਾਂ ਦੀ ਸੇਵਾ ਕਰਨੀ, ਲੋਕਾਂ ਦੀ ਜਿਵੇਂ ਲੋਕਾਂ ਦੇ ਕੰਮ ਕਰਨੇ, ਲੋਕਾਂ ਦੀ ਮਦਦ ਕਰਨੀ, ਹੈਲਪ ਕਰਨੀ ਜੀ। ਅੱਜ ਕਿੱਥੇ ਜਾ ਰਹੇ ਹੋ ਪਤਾ ਤੁਹਾਨੂੰ? ਅੱਜ ਕਿੱਥੇ ਜਾ ਰਹੇ ਹੋ? ਬਦਾਮ ਲੈ ਕੇ ਜਾ ਰਹੇ ਹੋ ਆਪਣੇ ਪਾਪਾ ਦੇ ਨਾਲ, ਕਿੱਥੇ ਜਾ ਰਹੇ ਹੋ ਅੱਜ? ਬੰਦੀ ਸਿੰਘਾਂ ਕੋਲ। ਅੱਛਾ, ਬੰਦੀ ਸਿੰਘਾਂ ਦੇ ਮੋਰਚੇ 'ਤੇ ਜਾ ਰਹੇ ਹੋ? ਅੱਛਾ, ਇਹ ਇਹ ਘਰੋਂ ਦਿਲ ਕਰਦਾ ਸੀਗਾ ਮੈਂ ਮੰਮਾ ਨੂੰ ਘਰੇ ਛੱਡ ਕੇ ਆਪ ਪਾਪਾ ਨਾਲ ਜਾ ਰਹੀ ਹਾਂ, ਦਿਲ ਕਰ ਰਿਹਾ ਸੀ ਜਾਣ ਨੂੰ? ਅਤੇ ਛੋਟਾ ਵੀਰਾ ਵੀ ਹੈ, ਉਹ ਘਰੇ ਆ ਛੋਟਾ ਵੀਰਾ? ਹਾਂਜੀ। ਉੱਥੇ ਫਿਰ ਸੇਵਾ ਵੀ ਕਰਨੀ ਜਾ ਕੇ ਉੱਥੇ? ਹਾਂਜੀ। ਤਾਂ ਬੜੇ ਬੜੇ ਬੜੀ ਮਾਸੂਮ ਬੱਚੀ ਹੈ, ਛੋਟੀ ਉਮਰ ਹੈ, ਪਰ ਫਿਰ ਵੀ ਇੱਕ ਇੱਕ ਸੋਚ ਜਿਹੜੀ ਆ ਪਨਪ ਰਹੀ ਹੈ ਅੰਦਰ ਵੀ ਮੈਂ ਸੇਵਾ ਕਰਨੀ ਹੈ ਦੇਸ਼। ਮੈਂ ਦੱਸਦਾ ਭਾਅ ਜੀ, ਮੈਂ ਮੋਨਾ ਸੀ, ਮੇਰੇ ਕਟਿੰਗ ਸੀਗੀ, ਮੈਂ ਇਸ ਲਈ ਦੱਸਣੀ ਚਾਹੁੰਦਾ। ਪਰ ਜਦੋਂ ਦਾ ਮੋਰਚਾ ਲੱਗਿਆ, ਜਾਂ ਪਹਿਲਾਂ ਮੈਂ ਪੱਗ ਜ਼ਰੂਰ ਬੰਨ੍ਹਦਾ ਸੀਗਾ ਪਰ ਕੇਸ 'ਤੇ ਦਾੜੀ ਨਹੀਂ ਰੱਖੀ ਸੀਗੀ, ਜਦੋਂ ਦਾ ਮੋਰਚਾ ਲੱਗਿਆ ਉਸ ਦਿਨ ਤੋਂ ਇਹ ਮੇਰੀ ਧੀ ਆ ਜਿਹੜੀ, ਇਹਨੇ ਮੈਨੂੰ ਕੇਸ 'ਤੇ ਦਾੜੀ ਰਖਾਈ ਆ ਜੀ। ਮੈਨੂੰ ਕਹਿੰਦੀ ਪਾਪਾ ਤੁਸੀਂ ਜਿੱਥੇ ਜਾਣਾ ਪੱਗ ਬੰਨ੍ਹ ਕੇ ਜਾਣਾ, ਮੈਨੂੰ ਤੁਸੀਂ ਪੱਗ 'ਚ ਬਹੁਤ ਸੋਹਣੇ ਲੱਗਦੇ ਆ, ਠੀਕ ਆ, ਅਤੇ ਜੇ ਇਹ ਮੇਰੀ ਧੀ ਆ, ਮੇਰੀਆਂ ਗੱਲਾਂ ਮੰਨਦੇ ਆ, ਮੇਰਾ ਫਰਜ਼ ਬਣਦਾ, ਠੀਕ ਆ, ਅਸੀਂ ਬੱਚਿਆਂ ਲਈ ਸਾਰਾ ਕੁਝ ਕਰਦੇ ਹਾਂ। ਇਸ ਨੇ ਮੈਨੂੰ ਕਿਹਾ ਵੀ ਪਾਪਾ ਜਿੱਥੇ ਜਾਣਾ ਪੱਗ ਬੰਨ੍ਹਣੀ, ਪੱਗ ਬੰਨ੍ਹਣੀ ਬਹੁਤ ਸੋਹਣੀ ਲੱਗਦੀ ਆ। ਸ਼ਾਮ ਜਦੋਂ ਵੀ ਮੈਂ ਘਰ ਜਾਂਦੇ ਕੰਮ ਤੋਂ, ਖੇਤਾਂ 'ਚੋਂ ਘਰ ਜਾਈਦਾ, ਅਤੇ ਮੇਰੇ ਮੂੰਹ 'ਤੇ ਦਾੜੀ 'ਚ ਹੱਥ ਫੇਰਦੀ ਹੁੰਦੀ, ਪਾਪਾ ਦਾੜੀ ਬਹੁਤ ਸੋਹਣੀ ਲੱਗਦੀ, ਇਹ ਮੇਰੀ ਧੀ ਆ ਜਿਹਨੇ ਮੈਨੂੰ ਉਹ ਸਰਦਾਰ ਬਣਾਇਆ, ਮੈਂ ਦਾੜੀ ਰੱਖੀ, ਕੇਸ ਰੱਖੇ ਜੀ। ਔਰ ਦੇਖੋ ਇਹ ਇੱਕ ਚੰਗੀ ਸੋਚ ਹੈ, ਇੱਕ ਪਾਸੇ ਆਪਾਂ ਬਦਲ ਰਹੇ ਹਾਂ ਸਾਰੇ ਟ੍ਰੈਂਡ ਨੂੰ, ਪੱਛਮੀ ਸੱਭਿਅਤਾ ਆ ਰਹੀ ਹੈ, ਦੂਸਰੇ ਪਾਸੇ ਜੇ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਬਚਪਨ ਤੋਂ ਸਿਖਾਈਆਂ ਜਾਂਦੇ, ਆਉਣ ਵਾਲਾ ਸਮਾਂ ਮੈਨੂੰ ਲੱਗਦਾ ਬਿਹਤਰ ਹੋ ਸਕਦਾ। ਬਿਲਕੁਲ ਬਿਲਕੁਲ, ਮੈਂ ਉਹੀ ਦੱਸਣਾ ਚਾਹੁੰਦਾ ਕਿ ਸਾਨੂੰ ਹਰੇਕ ਨੂੰ ਜਾਣਾ ਚਾਹੀਦਾ, ਹਰੇਕ ਨੂੰ ਆਪਣਾ ਪਰਿਵਾਰ ਲੈ ਕੇ ਉੱਥੇ ਜਾਣਾ ਚਾਹੀਦਾ। ਸਾਰੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਗੁਰੂਆਂ ਨੇ ਸ਼ਹਾਦਤਾਂ ਕਿੱਦਾਂ ਦਿੱਤੀਆਂ, ਸਾਡੇ ਜੇ ਦਿੱਲੀ ਮੋਰਚੇ 'ਚ ਕਿੰਨੇ ਸ਼ਹੀਦ ਹੋ ਗਏ ਸਾਡੇ, ਜੇ ਸਾਡਾ ਇੱਥੇ ਮੋਰਚਾ ਲੱਗਾ ਕਿਹੜੇ ਕਰਕੇ ਲੱਗਾ, ਕਿਉਂ ਲੱਗਾ ਆ? ਪਰ ਮੈਂ ਦੱਸਣਾ ਚਾਹੁੰਦਾ ਪੰਜਾਬ ਦਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਸਾਰੇ ਇੰਨੇ ਕੁ ਭਾਈਚਾਰਕ ਸਾਂਝ ਨਾਲ ਰਹਿੰਦੇ, ਇੰਨੇ ਪਿਆਰ ਨਾਲ ਰਹਿੰਦੇ, ਤੁਸੀਂ ਦੇਖ ਲਓ ਹਰੇਕ ਦੇ ਦੁੱਖ ਸੁੱਖ ਦੇ ਭਾਈਵਾਲ ਬਣਦੇ ਆ। ਸਿਰਫ ਸਰਕਾਰਾਂ ਕਹਿੰਦੀਆਂ ਕਿ ਇਹਨਾਂ ਤੋਂ ਖਤਰਾ ਆ, ਤੁਸੀਂ ਕਿਸੇ ਹਿੰਦੂ ਵੀਰ ਨੂੰ ਪੁੱਛ ਕੇ ਦੇਖ ਲਿਓ ਭਾਈ ਸਿੱਖਾਂ ਤੋਂ ਖਤਰਾ, ਅਗਲੇ ਪਤਾ ਹੀ ਕਹਿਣਗੇ ਨਹੀਂ ਯਾਰ ਇਹ ਸਾਡੇ ਭਰਾ ਆ। ਮੁਸਲਮਾਨ ਨੂੰ ਪੁੱਛ ਕੇ ਦੇਖ ਲਿਓ, ਈਸਾਈ ਨੂੰ ਪੁੱਛ ਕੇ ਦੇਖ ਲਿਓ, ਉਹ ਕਹਿਣਗੇ ਸਾਡੇ ਭਰਾ ਆ, ਇਹ ਸਾਡਾ ਇਹਨਾਂ ਨਾਲ 9 ਮਾਸ ਦਾ ਰਿਸ਼ਤਾ ਆ। ਯਾਰ ਇਹ ਸਰਕਾਰਾਂ ਸਾਨੂੰ ਐਵੇਂ ਫਰਕ ਪਾਈ ਜਾਂਦੀਆਂ। ਬੀਜੇਪੀ ਦੇ ਲੀਡਰ ਕਹਿੰਦੇ ਨੇ, ਕਹਿੰਦੇ ਕਾਨੂੰਨੀ ਕਾਨੂੰਨ ਦੇਖੇਗਾ ਬੰਦੀ ਸਿੰਘਾਂ ਦੀ ਰਿਹਾਈ ਕਿਵੇਂ ਹੋਣੀ ਜਾਂ ਕਿੱਦਾਂ, ਇਹਦੇ ਵਿੱਚ ਸਰਕਾਰ ਤਾਂ ਕੁਝ ਨਹੀਂ ਕਰ ਰਹੀ, ਕਾਨੂੰਨ ਦੇ ਤਰੀਕੇ ਦੇ ਨਾਲ ਹੀ ਬਾਹਰ ਆ ਜਾਣ। ਮੈਂ ਕਹਿੰਦਾ ਜੀ, ਮੈਂ ਜਿਹੜਾ ਲੀਡਰ ਕਹਿੰਦਾ ਉਹ ਮੇਰੇ ਇੱਕ ਸਵਾਲ ਦਾ ਜਵਾਬ ਦੇ ਦੇਵੇ, ਉਹ ਇਹੋ ਮੈਨੂੰ ਪੇਪਰ ਦਿਖਾ ਦੇਵੇ ਸੰਵਿਧਾਨ ਦਾ, ਕਾਨੂੰਨ ਦਾ, ਜਿਹਦੇ ਵਿੱਚ ਲਿਖਿਆ ਹੋਵੇ ਕਿ ਜੇ ਕਤਲ ਦੀ ਸਜ਼ਾ ਵੀ ਆ ਉਹ 32 ਸਾਲ ਸਜ਼ਾ, ਉਹ ਦੱਸ ਦੇਵੇ ਕਿ ਆਹ ਭਾਈ ਕਾਨੂੰਨ ਆ, ਜੇ ਜੇ 32 ਸਾਲ ਦੀ ਸਜ਼ਾ ਹੈਗੀ ਆ ਅਤੇ ਅਸੀਂ ਉਹਨੂੰ ਮੰਨ ਲਵਾਂਗੇ, ਉਹ ਕਿੱਥੇ ਕਾਨੂੰਨ ਆ ਦੱਸੋ ਜਿਹੜੀ 32, ਇਹ ਤਾਂ ਸਿਰਫ ਇੱਕ ਲੋਲੀਪੋਪ ਛੱਡਦੇ ਆ ਸੈਂਟਰ ਦੀ ਸਰਕਾਰ ਜਿਹੜੀ ਆ, ਕਿਉਂਕਿ ਪੰਜਾਬ ਦੇ ਵਿਰੁੱਧ ਤੁਹਾਨੂੰ ਪਤਾ ਕਿ
इन्हीं नशे ने सानू मार के देख लिया नहीं मरे, इन्हें अटैक किया साढ़े दरबार साहब से असी ता नहीं मरे, हूँ साढ़े बच्चों विदेशों से भेज रहे हैं। मैं बेनती करदा बच्चे विदेश ना भेजो, इन्हों इतें रखो, क्योंकि जो बच्चे विदेश PR हो गए माँ बाप भी चल गए इतने आके ढे जिंदे लग जाने हैं, फिर ढा पंजाब नहीं रहना है। गुरप्रीत आखिरी सवाल है, जो पहली तस्वीर देखते होवोगे अपनी, मैं वापस बच्ची तो आना, और अज जो तस्वीर देखते हो शीशे मूहरे खड़ते हो धी मूहरे खड़ते हो महसूस की कर? बहुत खुशी होंगी, मैं सलिया दसदा बड़ी खुशी होंगी, क्योंकि साड़ी लैन इदा दी आ, असी सोशल वर्क करते हैं। मैं एक किसी प्रोग्राम से गया, अखंड पाठ साहब का भोग से, बहुत ही सत्कारयोग उत्थे लोग बैठे से दाड़ियां वाले से, पर मैं उदन मोना सी, मैं सिर ते रुमाल बन्निया सी, मैनू उन्होंने आवाज़ मारी कि गुरप्रीत सिंह अटवाल 2 मिनट आके स्टेज पर संबोधन करनगे। मैनू बड़ी फील होया कि यार मैं रुमाल बन्निया, मैनू इज्जी इज्जत मिली, पर जिहड़ी पग नाल इज्जत आ वह पग नाल आ। तो अज जो मेरी बच्ची मैनू, मैं घर परना बांधा जां पग बांधा, जे कि 2 मिनट मैं ला लवा तो मैनू कहती पापा मैनू तुसी सोहणे नहीं लगते, मैनू पग च ही सोहणे लगते हैं। तो पर मैं अज तो बाद उस दिन तो बाद कभी अज तक पग तो बिना नहीं दाढ़ी, केस वाहेगुरु की कृपा ना जिनी भी वो बख्शिश है, क्योंकि वह परमात्मा का वो कृपा तो बिना ही कुछ नहीं कर सकते। तो इस बच्ची ने जो मतलब कि मेरे तो मंग भी की, जीवन भी बदलता, मंग भी की, मंग भी इदा की कि जी मेरे लिए जां इस बच्चों के फ्यूचर लिए बहुत वधिया चीज़ है। गलबात करने लिए बहुत बहुत धन्यवाद, और बड़ी चंगी गल है कि एक चंगी चीज़ सीखने को मिल गई और बदला आ गया। तो गुरप्रीत सिंह अटवाल और छोटी जी बच्ची अपने पिता के नाल अज उस मोर्चे के लिए सेवा लैके चली है, बदामा की सेवा है, 2 क्विंटल की सेवा बदामा की उस मोर्चे जाएगी। और वड्डी गल है कि एक छोटी बच्ची ने अपने पिता का जीवन किवें बदलिया, तो जेकर असी अपने बच्चों को चंगा सिखावे, चंगा रस्ते चलन के लिए प्रेरित करांगे, तो सुभाविक तौर पर वह जीवन तो बदलेगा ही, साडा अपना जीवन भी बदलेगा, उस निखार भी आएगा। फिलहाल कैमरामैन रही थे सुखविंदर सिंह, हमदर्द TV जलंधर।